Subscribe now and press the bell icon. Never miss an update. Hello everyone, welcome back in new video. In this video we will discuss about useful vocabulary to get more score in IELTS. So these are the synonyms, you can use them because normally the students what they do, they use the same words again and again. Okay, ਅੱਜ ਆਪਾਂ ਕੀ ਡਿਸਕਸ ਕਰਾਂਗੇ, vocabulary ਡਿਸਕਸ ਕਰਾਂਗੇ IELTS ਦੀ। ਕਈ ਬੱਚੇ ਕੀ ਹੁੰਦੇ ਆ ਕਿ ਉਹੀ ਜਿਹੜਾ ਸੈਂਟੈਂਸ ਉਹੀ ਵਰਡ ਹੈਗਾ ਵਾਰੀ ਯੂਜ਼ ਕਰਦੇ, ਇਸ ਕਰਕੇ ਵੀ ਵਿਲ ਪ੍ਰੋਵਾਈਡ ਯੂ synonym. So ਆਪਾਂ let's start now. First word ਹੈਗਾ ਆ company. So company ਦਾ synonym ਹੈਗੇ ਨੇ firm, enterprise, industry, business house. So if you want to use this word company again and again ਤਾਂ ਤੁਸੀਂ company ਦੀ ਜਗ੍ਹਾ firm, enterprise, industry ਜਾਂ business house word use ਕਰ ਸਕਦੇ ਹੋ। ਨੈਕਸਟ ਵਰਡ ਹੈਗਾ ਆ ਕੰਟਰੀ। ਕੰਟਰੀ ਲਈ ਨੇਸ਼ਨ ਕਹਿ ਸਕਦੇ ਹਾਂ, ਸਟੇਟ, ਰਿਪਬਲਿਕ, ਟੈਰੀਟਰੀ, ਪ੍ਰੋਵਿੰਸ ਕਹਿ ਸਕਦੇ ਹਾਂ। ਥਰਡ ਵਰਡ ਹੈਗਾ ਆ ਡੇਂਜਰਸ, ਡਿਜ਼ਾਸਟਰਸ, ਕੈਟਸਟ੍ਰੋਪਿਕ, ਡਿਵਾਸਟੇਟਿੰਗ, ਪ੍ਰੀਕੀਰੀਅਸ, ਹਾਰਮਫੁਲ। ਅਗਲਾ ਵਰਡ ਹੈਗਾ ਆ ਡਿਸਕ੍ਰਾਈਬ, ਐਕਸਪਲੇਨ, ਪੋਰਟਰੇ, ਨਰੇਟ, ਇਲਸਟ੍ਰੇਟ। ਇਹ ਨੋਰਮਲੀ ਆਪਾਂ ਟਾਸਕ 1 ਦੇ ਵਿੱਚ IELTS ਦੇ ਵਿੱਚ ਯੂਜ਼ ਕਰਦੇ ਹਾਂ। ਅਗਲਾ ਹੈਗਾ ਆ ਵਰਡ ਡਰਾਬੈਕ, ਡਿਸਐਡਵਾਂਟੇਜ, ਸ਼ਾਰਟਕਮਿੰਗ, ਨੈਗੇਟਿਵ ਐਸਪੈਕਟ, ਡੀਮੈਰਿਟ, ਡਾਰਕ ਸਾਈਡ, ਬੇਨ। ਇਹ ਆਪਾਂ ਟਾਸਕ 2 ਦੇ ਵਿੱਚ ਯੂਜ਼ ਕਰਦੇ ਹਾਂ IELTS ਦੇ ਵਿੱਚ। ਨੈਕਸਟ ਵਰਡ ਹੈਗਾ ਆ ਈ ਬੈਂਕਿੰਗ, ਇੰਟਰਨੈਟ ਬੈਂਕਿੰਗ, ਔਨਲਾਈਨ ਬੈਂਕਿੰਗ, ਵੈਬ ਬੈਂਕਿੰਗ, ਸਾਈਬਰ ਬੈਂਕਿੰਗ। ਨੈਕਸਟ ਵਰਡ ਹੈਗਾ ਆ ਈ ਕਮਰਸ, ਇਲੈਕਟ੍ਰੋਨਿਕ ਕਮਰਸ, ਔਨਲਾਈਨ ਸ਼ੋਪਿੰਗ। ਨੈਕਸਟ ਵਰਡ ਹੈਗਾ ਆ ਮੈਂਡੇਟਰੀ, ਕੰਪਲਸਰੀ, ਇੰਡਿਸਪੈਂਸਿਬਲ, imperative, obligatory. Ninth word is here eradicate, curve, uproot, abolish, wipe off, put an end to, root out. Entrepreneur, business tycoon, business magnate, business owner, industrialist। ਮੈਂ ਤੁਹਾਨੂੰ ਹੁਣ ਇਹਨਾਂ ਸਾਰਿਆਂ ਦੇ ਮੀਨਿੰਗ ਦੱਸ ਦਿੰਦਾ। ਪਹਿਲਾ ਵਰਡ ਹੈਗਾ ਕੰਪਨੀ, ਤੁਹਾਨੂੰ ਪਤਾ ਹੀ ਹੈਗਾ। ਕੰਟਰੀ ਦੇਸ਼, ਡੇਂਜਰਸ ਖਤਰਨਾਕ, ਡਿਸਕ੍ਰਾਈਬ ਨੂੰ ਐਕਸਪਲੇਨ ਕਰਨਾ, ਚੀਜ਼ ਨੂੰ ਵਿਸਥਾਰ ਨਾਲ ਦੱਸਣਾ, ਡਰਾਬੈਕ ਉਹਦੇ ਕੋਈ ਨੁਕਸਾਨ, ਈ ਬੈਂਕਿੰਗ ਜਿਹੜਾ ਆਪਾਂ ਔਨਲਾਈਨ ਕੋਈ ਕੰਮ ਕਰਦੇ ਹਾਂ ਉਹਨੂੰ ਈ ਬੈਂਕਿੰਗ ਕਹਿੰਦੇ, ਈ ਕਮਰਸ ਜਿਹੜਾ ਔਨਲਾਈਨ ਬਿਜ਼ਨਸ ਕਰਦੇ ਆ ਉਹਨੂੰ ਈ ਕਮਰਸ ਕਹਿੰਦੇ ਹੈ। ਮੈਂਡੇਟਰੀ ਹੈਗਾ ਆ ਜਿਹੜਾ ਜ਼ਰੂਰੀ ਕੋਈ ਚੀਜ਼। ਇਰੈਡੀਕੇਟ ਹੁੰਦਾ ਆ ਘਟਾਉਣਾ ਜਾਂ ਖ਼ਤਮ ਕਰਨਾ ਕਿਸੇ ਚੀਜ਼ ਨੂੰ। ਇੰਟਰਪ੍ਰੇਨਰ ਹੁੰਦਾ ਆ ਜਿਹੜਾ ਕੋਈ ਵਪਾਰੀ ਹੁੰਦਾ ਆ, ਵਪਾਰੀ ਨੂੰ ਆਪਾਂ ਕੀ ਕਹਿ ਸਕਦੇ ਹਾਂ, ਬਿਜ਼ਨਸ ਟਾਈਕੂਨ ਜਾਂ ਫਿਰ ਇੰਟਰਪ੍ਰੇਨਰ ਵੀ ਕਹਿ ਸਕਦੇ ਹਾਂ। ਸੋ ਦਿਸ ਇਜ਼ ਆਲ ਅਬਾਊਟ ਟੂਡੇ ਅਬਾਊਟ the vocabulary. Thank you.